ਪਾਲ ਤੋਂ ਬਾਅਦ ਲਗਾਤਾਰ ਮੁੱਦੇ ਉੱਠਦੇ ਜਾ ਰਹੇ ਆ। ਹਰਜਿੰਦਰ ਸਿੰਘ ਧਾਮੀ ਜੀ ਨੇ ਭਗਵੰਤ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕੇ ਆ। ਉੱਧਰ ਬਲਜੀਤ ਸਿੰਘ ਦਾਦੂਵਾਲ ਜੀ ਨੇ ਹਰਪ੍ਰੀਤ ਸਿੰਘ ਜਥੇਦਾਰ ਜੀ ਦੇ ਸਰਬੱਤ ਖਾਲਸਾ ਦੇ ਵਿਸਾਖੀ ਦੇ ਮੁੱਦੇ ਉੱਤੇ ਸਵਾਲ ਚੁੱਕੇ ਆ। ਆਓ ਦੇਖਦੇ ਆ ਕੀ ਕਹਿ ਰਹੇ ਆ। ਆਪਦੀ ਸਰਕਾਰ ਦੀ ਇੱਕ ਬਹੁਤ ਵੱਡੀ ਦੋਗਲੀ ਨੀਤੀ ਆ, ਕਿਸੇ ਵੇਲੇ ਕਾਂਗਰਸ ਵੀ ਇਸ ਪੈਟਰਨ 'ਤੇ ਤੁਰੀ ਸੀ, ਉਹ ਤਾਂ ਟਿਕਟ ਕਾ ਕੇ ਫਿਰ ਬਹਿ ਗਏ। ਪਰ ਇਹ ਪੰਜਾਬ ਦੀ ਸਰਕਾਰ ਜਿਹੜੀ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਮਲਾਰਾਂ ਦੇ ਨਾਲ ਵੀ ਜੀ ਨਵਾਂ ਅਸੀਂ ਆਪਾਂ ਐਤਕੀ ਕੁਛ ਦੇਖੀਏ, ਇਹ ਨਵੇਂ ਫਰੰਟ ਨੇ ਫਿਰ ਨਵੇਂ ਕੰਮ ਸ਼ੁਰੂ ਕਰ ਦਿੱਤੇ। ਉਹ ਨਵੇਂ ਕੰਮ ਇਸ ਤਰਜ਼ 'ਤੇ ਸ਼ੁਰੂ ਕੀਤੇ, ਅੱਜ ਮੈਂ ਆਉਂਦਾ ਦੇਖਦਾ ਸੀ ਅਖਬਾਰ ਦੇ ਵਿੱਚ ਵੀ ਖਬਰ ਸੀ ਵੀ ਏਡਾ ਵੱਡਾ ਟੈਰਰ ਸਾਰੇ ਪਾਇਆ ਮੈਂ, ਕਿਉਂਕਿ ਸਾਰਾ ਪੰਜਾਬ ਘੁੰਮਦਾ, ਹਰ ਇੱਕ ਪੁਲ ਦੇ ਉੱਤੇ ਕੋਈ ਰੇਲਵੇ ਸਟੇਸ਼ਨ ਆ, ਕੋਈ ਹੋਰ ਆ ਅਤੇ ਗੁਰੂ ਘਰ ਆ। ਉੱਥੇ ਜਿਹੜੇ ਮੂਹਰੇ ਪੁਲਿਸ ਖੜ੍ਹਾ ਦੇਖਦਾ ਅੱਧਾ ਤਾਂ ਬੰਦੇ ਦਾ ਉੱਦਾਂ ਹੀ ਲਹੂ ਸੁੱਕਣ ਲੱਗ ਪੈਂਦਾ, ਅਤੇ ਕਈ ਵਾਰ ਮੈਨੂੰ ਵੀ ਲੋਕ ਟੈਲੀਫੋਨ ਕਰਦੇ ਆ ਵੀ ਜੀ ਉੱਥੇ ਮੱਥਾ ਟੇਕ ਹੋ ਜਾਊਗਾ। ਸੋ ਮੈਂ ਸਮਝਦਾ ਇਹਦੇ ਪਿੱਛੇ ਇੱਕ ਲੁਕਵਾਂ ਏਜੰਡਾ ਆ, ਉਹ ਲੁਕਵਾਂ ਏਜੰਡਾ ਇਹ ਦੋਹਾਂ ਰਾਜਸੀ ਧਿਰਾਂ ਦਾ ਜਿਹੜਾ ਆ ਉਹ ਮੈਨੂੰ ਸਾਂਝਾ ਜਾਪਦਾ, ਸਾਂਝਾ ਇਸ ਕਰਕੇ ਜਾਪਦਾ ਵੀ ਹੁਣ ਆ ਅੱਜ ਇੱਕ ਬਿਆਨ ਭਗਵੰਤ ਮਾਨ ਦਾ ਵੀ ਮੈਂ ਯੋਗਸ਼ਾਲਾ ਪੰਜਾਬ ਦੇ ਵਿੱਚ ਸ਼ੁਰੂ ਕਰੂੰਗਾ, ਅਤੇ ਦਿੱਲੀ ਦੇ ਵਿੱਚ ਸ਼ੁਰੂ ਕੀਤੀ ਸੀ ਉਹਨੀ ਤਾਂ ਫਿਰ ਦਿੱਲੀ ਵਾਲਿਆਂ ਨੇ ਹਟਾ ਦਿੱਤੀ। ਅਤੇ ਇਸੇ ਤਰਜ਼ ਦੇ ਉੱਤੇ ਇਹ ਹਰ ਇੱਕ ਥਾਂ ਦੇ ਉੱਤੇ ਇੰਨਾ ਟੈਰਰ ਆ ਕਿ ਪੰਜਾਬ ਤੋਂ ਬਾਹਰ ਜਿਹੜੇ ਵੱਸਦੇ ਸਿੱਖ ਉਹ ਇਹ ਮਹਿਸੂਸ ਕਰਦੇ ਆ ਕਿ ਇੱਥੇ ਦਾ ਜਿਹੜਾ ਕੋਈ ਵੀ ਐਕਟ ਆ ਉਹ ਸਾਡੇ ਲਈ ਰਿਐਕਟ ਹੋ ਜਾਂਦਾ। ਸੋ ਇਹ ਸਰਕਾਰ ਦੀ ਜਿਹੜੀ ਪੋਲਿਸੀ ਮੈਨੂੰ ਤਾਂ ਲੱਗਦਾ ਵੀ 24 ਦੀਆਂ ਸਿਰਫ ਚੋਣਾਂ ਤੱਕ ਸੀਮਤ ਆ, ਹਰ ਇੱਕ ਥਾਂ ਦੇ ਉੱਤੇ, ਕਿਉਂਕਿ ਲੋਕ ਤੁਸੀਂ ਵੀ ਦੇਖਦੇ ਆ ਰੋਜ਼ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ, ਸ਼ਾਂਤੀ ਨਾਲ ਲੋਕ ਰਹਿ ਰਹੇ ਆ। ਪਰ ਜਿਹੜੇ 20-30 ਉਹ ਚਿੱਤਰੇ ਜਿਹੇ ਕੱਪੜੇ ਪਾ ਕੇ ਖੜ੍ਹਦੇ ਆ ਲੋਕ, ਤਾਂ ਉਹ ਫਿਰ ਮਹਿਸੂਸ ਕਰਦੇ ਆ ਡਰ ਭੈ ਦਾ। ਸਰਕਾਰ ਨੂੰ ਚਾਹੀਦਾ ਤੁਰੰਤ ਇਹਨਾਂ ਨੂੰ ਵਾਪਸ ਕਰਨ। ਇੱਕ ਤਾਂ ਪੰਜਾਬ 'ਤੇ ਮਾਲੀ ਬੋਝ ਪੈਂਦਾ, ਇੱਕ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਟੈਰਰ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਵੇ। ਅੰਮ੍ਰਿਤਪਾਲ ਸਿੰਘ ਦੀ ਵੀਡੀਓ ਆਉਂਦੀ ਹੈ ਜਿਸ 'ਚੋਂ 14 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਦੀ ਮੰਗ ਕਰਦੇ ਨੇ ਜਥੇਦਾਰ ਸਾਹਿਬ ਤੋਂ। ਜਥੇਦਾਰ ਸਾਹਿਬ ਨੇ 7 ਤਰੀਕ ਨੂੰ ਮੀਟਿੰਗ ਬੁਲਾਈ ਹੈ ਦਮਦਮਾ ਸਾਹਿਬ, ਕੀ ਕਹਿਣਾ ਜੀ? ਦੇਖੋ ਜਿਹੜੇ ਹਾਲਾਤ ਆ ਨਾ ਪੰਜਾਬ ਦੇ, ਮੈਂ ਸਮਝਦਾ ਜਦੋਂ ਵੀ 1984 ਵੇਲੇ ਜਿਸ ਤਰ੍ਹਾਂ ਦੇ ਬਣੇ ਸੀ, 1987 ਸਰਬੱਤ ਖਾਲਸਾ ਹੋਇਆ, ਬਰਗਾੜੀ ਬਿਰਦਵੀ ਕਾਂਡ ਵਾਪਰਿਆ, ਤਾਂ ਫਿਰ 2015 ਸਰਬੱਤ ਖਾਲਸਾ ਹੋਇਆ। ਜਿਹੜਾ ਸਰਬੱਤ ਖਾਲਸਾ ਇਹ ਪੰਥ ਦੀ ਬਹੁਤ ਵੱਡੀ ਇੱਕ ਪਰੰਪਰਾ ਰਹੀ ਹੈ ਸ਼ੁਰੂ ਤੋਂ। ਪੰਥ ਦੇ ਕੋਈ ਜਿਹੜਾ ਹੈਗਾ ਬਿਹਤਰ ਭਵਿੱਖ ਦੇ ਵਾਸਤੇ ਸਰਬੱਤ ਖਾਲਸਾ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇਹਦੇ ਵਾਸਤੇ ਸਮੁੱਚੀਆਂ ਪੰਥਕ ਧਿਰਾਂ ਸੰਪਰਦਾਵਾਂ ਟਕਸਾਲਾਂ ਜਥੇਬੰਦੀਆਂ ਸਭ ਦਾ ਜਿਹੜਾ ਉਹ ਸਹਿਯੋਗ ਜ਼ਰੂਰੀ ਹੈ। ਕਿਸੇ ਇੱਕ ਵਿਅਕਤੀ ਦੇ, ਚਾਹੇ ਉਹ ਮੈਂ ਹਾਂ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਆ, ਚਾਹੇ ਕੋਈ ਹੋਰ ਆ, ਕਿਸੇ ਇੱਕ ਵਿਅਕਤੀ ਦੇ ਕਹਿਣ 'ਤੇ ਸਰਬੱਤ ਖਾਲਸਾ ਨਹੀਂ ਹੁੰਦਾ। ਸਰਬੱਤ ਖਾਲਸਾ ਜਿਹੜਾ ਇਹ ਪੰਥ ਦਾ ਬਹੁਤ ਵੱਡਾ ਸਿਧਾਂਤ ਆ, ਅਤੇ ਸਾਰੇ ਬਹੁ ਗਿਣਤੀ ਜਿਹੜੀ ਆ ਉਹ ਸਹਿਮਤ ਹੋ ਕੇ ਪੰਥ ਦੇ ਬਿਹਤਰ ਭਵਿੱਖ ਦੇ ਵਾਸਤੇ ਸਰਬੱਤ ਖਾਲਸਾ ਕਰ ਸਕਦੀ, ਪਰ ਉਹ ਐਡੀ ਛੇਤੀ ਦੇ ਨਾਲ ਮੈਂ ਸਮਝਦਾ, ਅਤੇ 14 ਤਰੀਕ 10 ਦਿਨਾਂ ਦੇ ਵਿੱਚ ਸਰਬੱਤ ਖਾਲਸਾ ਕਰਨਾ ਜਿਹੜਾ ਉਹ ਮੈਂ ਸਮਝਦਾ ਉਹ ਮੁਮਕਿਨ ਨਹੀਂ ਆ, ਬੜੀ ਮੁਸ਼ਕਲ ਗੱਲ ਆ। ਸਰਬੱਤ ਖਾਲਸੇ ਵਾਸਤੇ, ਪੰਥਕ ਇਕੱਠ ਵਾਸਤੇ ਬਹੁਤ ਵੱਡੀ ਜਿਹੜੀ ਤਿਆਰੀ ਆ, ਬਹੁਤ ਵੱਡੇ ਜਿਹੜੇ ਮਸਲੇ ਮੁੱਦੇ ਆ ਉਹ ਸਾਰੇ ਜਿਹੜੇ ਉਹ ਤੈਅ ਹੋਣ।